समय दी गल है। जंगल विच इक निक्के जेहे कार विच मदर गोट अते उन्ना दियां प्यारियां लिटल गोट्स मौज मस्ती नाल रहंदियां सी। लिटल गोट्स बहुत प्यारियां लगदियां सी, खिलौणियां वर्गियां, सारियां मावां दी तरह। मदर गोट भी अपने जवाका नाल बहुत प्यार करदी सी। ओ सारे जंगली जानवरां तो उन्ना दी रक्षा करदी सी। एक दिन खाना लभन बाहर जान तो पहला उन्ने अपनी लिटल गोट्स नू कोल बुलाया अते कहा, मेरे प्यारे जवाकों, मैं जंगल विच जा रही हां, किसे लई भी बूहा ना खोलना, जे भेड़िया अंदर आ गया तो सानू सारिया नू खा जावेगा, वो भेस बदल बदल के तुहानू ठगना चाहेगा। पर असि उनू पछाणांगे किवें? भेड़िए दी आवाज बहुत रुखी है अते मेरी आवाज बहुत मीठी, रुखी आवाज सुन के तुसी समझ जाना कि ओ भेड़िया ही है। ए बोल के निकलदे समय मदर गोट नू कुछ याद आया अते उने मुड़के कहा, एक होर गल, भेड़िए दे पैर काले ने अते मेरे चिट्टे, ते तुसी पैर वेख के भी पछाण सकदे हो। डोंट वरी मम्मी, असि बड्डे हो गए हां, असि सांभ लवांगे। मदर गोट ने एक एक करके अपने सारे जवाका नू चुमिया अते फेर जंगल वल तुर पई। भेड़िया ए सब कुछ वेख रहा सी दूरों। मदर गोट दे जान पिछों वो थोड़ी देर होर रुकिया अते फेर उना दे कार पहुंच के बूहे ते नौक करन लग पया। मेरे प्यारे बच्चों, चलो दरवाजा खोलो, वेखो थोड़ी मम्मी थोड़े लिए खाना लेके आई है। पर लिटिल गोट्स ने पेड़िए दी पारी आवाज पछाण ली। बूहे दे दूजे पास्यों ओ सब चिल्लाए, तुसी साडी मम्मी नहीं हो, उन्ना दी आवाज बहुत प्यारी अते मीठी है, तू सानू बुद्धू नहीं बना सकदा। भेड़िए भेड़िए नू बहुत गुस्सा आया क्योंकि ओ लिटिल गोट्स नू ठग नहीं सकिया। ते उन्ने एक चौक दा पीस खा लिता। हुण उदी आवाज पूरा मिठी हो गई ते ओ फेर उना दे कार गया अते नौक किता। इस बारी भेड़िए ने अपनी मिठी आवाज विच गल किती, मेरे प्यारे बच्चों, दरवाजा खोलो, मैं थोड़ी मम्मी हां, मैं सारिया दे लई खाना लेके आई हां। इस बारे मिठी आवाज सुन के लिटिल गोट्स नू लगया कि ए उन्ना दी मम्मी ही है। बूहा खोलन ही वाले सी कि उन्ना विच्चों एक चिल्लाया, रुको रुको, पहला बूहे थलो पैर वेख दे हां। जदों उन्ना ने वेख्या ता भेड़िए दे काले पैर दिसे अते ओ सारे चिल्लाण लग पए, असि बूहा नहीं खोलांगे, मम्मी दे पैर काले नहीं ने, उना दे पैर चिट्टे ने, तुसी भेड़िया हो। अपना गुस्सा पी के भेड़िया उथों निकलिया। हुण ओ बेकरी गया। बेकर भेड़िए नू वेख के हैरान रह गया। मैं हुण शाकाहारी हो गया हां, हुण तो पेस्ट्री खावांगा, थोड़ा आटा दियोंगे? भेड़िया बेकरी तो आटा लेके निकलिया। कार दे नेड़े आके आटा उन्ने अपने पैरां ते मल लिया। हुण ओदे पैर चिट्टे हो गए। हुण तीजी बारी चलाक भेड़िए ने बूहे उत्ते नौक किता, मेरे प्यारे बच्चों, दरवाजा खोलो, मैं थोड़ी मम्मी हां, मैं सारिया दे लई खाना लेके आई हां। पहला पैर वखाओ ताही पता चले कि तुसी मम्मी ही हो। भेड़िए ने उन्ना नू आटे नाल चिट्टे किते हुए पैर वखाए। जदों लिटिल गोट्स ने चिट्टे पैर वेखे ता उना ने समझया कि उना दी मां है अते बूहा खोल दिता। फेर की उना दे सामने सी भेड़िया। लिटिल गोट्स डर गए सी अते कपरा के चिल्लान लगे, किथे भजोगे, मैं फड़ ही लवांगा। एक जवाक टेबल दे थल्ले लुक गया, दूजा बिस्तरे विच, तीजा चिमनी विच गया अते चौथा किचन विच जा के लुक गया, पंजवां अलमारी विच जा के बह गया, छेवां पर्दे दे पिछे अते सतवां घड़ी दे अंदर। पर भेड़िया चलाक सी अते सारिआं नूं उहने इक इक करके खड़ जाओ, फड़ लिया। एथे आओ, मैं तुहानूं छड्डांगा नहीं, खड़ जाओ।
सिर्फ कड़ी विच लुकन वाले नू ओ फड़ नहीं सकया। ओदा टिड पार चुकिया सी। ऐस करके उन्हें ज्यादा सोचिया नहीं अते उत्थों निकल गया। उत्थे एक बड़ा मैदान सी जिथे एक पेड़ दे थल्ले ओ नक बजा के सुन लग्या। थोड़ी देर बाद मदर गोट घर पहुंची। बूहा खुला वेख के समझ गई कि कुछ होया है अते ओ चिल्लान लगी। मेरे जवाक कार विच आंदे ही ओ घबरा गई। सारा फर्नीचर डिगया होया सी, परदे फटे हुए, बिस्तरा खिल रहा होया सी, सराणा अते चादर इधर उधर पई सी। मदर गोट अपने जवाका नू किते नहीं लब सकी। एक एक करके उन्हें ना लेके भी सद्या पर कोई नहीं मिलिया। फिर उन्हें सतवें दा नां सद्या तां इक आवाज आई, मैं कड़ी दे अंदर हां मम्मी। मदर गोट छेती छेती कड़ी कोल पहुंची, जवाक नू बाहर कढ़िया अते गले नाल लाया। लिटल गोट ने सारी कहानी अपनी मां नू दसी। मदर गोट नू बहुत बुरा लग्या। वो बहुत रोई अपने जवाकां वास्ते। अपने सिर्फ एक जवाक नाल वो घर तो बाहर निकली ताही उन्हां नू पेड़िया सुत्ता होया दिसिया। ओदा नक इन्नी तेज बज रहा सी कि पेड़ दे पत्ते भी हिल रहे सी। मदर गोट पेड़िए नू थोड़ी देर वेखदी रही। उन्हें वेखिया कि उदे टिड दे अंदर कुछ हिल रहा है। हाय रब्बा, लगदा है मेरे जवाक उदे टिड दे अंदर जिंदे ने। उन्हें एक प्लान सोचिया अते अपने जवाक नू कहा, करो मेरे लिए एक सुई तागा अते कैची लेके आ छेती। लिटिल गोट कार जान लग्या। तब मदर गोट ने 6 बड़े पत्थर कट्ठे किते। थोड़ी देर विच लिटिल गोट सुई तागा अते कैंची लेके पहुंचया। जीवे मदर गोट ने पेड़िए दा टिड कटिया, उनु उत्ते ही अपना एक जवाक दिसिया अते बाकी भी एक तो बाद एक दिसे। सारे सलामत सी। मदर गोट बड़ी खुश हुई। सारे जवाका ने मदर गोट नू हग किता। मम्मी, मम्मी, वी लव यू, वी लव यू। सारे बहुत खुश सी। मेरे जवाको, तुसे सारे ठीक हो ना? मदर गोट ने पेड़िए दे अंदर सारे पत्थर पार दिते। फिर उन्हें ओदे टिड नू सुई तागे नाल सी दिता। पेड़िया एनी डूंगी नींद विच सी कि उन्हू कुछ पता ही नहीं लग्या। पेड़िया जदो जागया खड़ा होया, ओदा टिड दर्द कर रहा सी। उन्हू लग्या कई सारे लिटिल गोट्स दी वजह नाल दर्द हो रहा है। उन्हू बहुत प्यास लगी। ओ नदी वल गया पानी पीन। तुरदे वेले टिड विच पत्थर एक दूजे नाल टकरान लगे। टेढ़े ना पारी ते भरिया होया लग रहा है, जिवें मैं पत्थर ही खादे होण। ओ पानी पीण वास्ते चुकया। पत्थरां दे बोझ करके ओ नदी विच डिग पया। बचाओ, बचाओ, मैं डूब रहा, कोई मैनू बचाओ, बचाओ, मैं डूब रहा। ओ बहुत चिल्लाया पर कोई नहीं आया। बचाओ, बचाओ। पत्थरां दा वजन ओनू पानी विच डूंगे ले गए। मदर गोट अते लिटिल गोट्स ने जदो ए वेखिया तां ओ नदी वल गए। सारे मिलके चुम्मन लगे। उस दिन तो बाद मदर गोट ते उन्हां दे सत्तों जवाक
ਘਰ ਵਿੱਚ ਮੌਜ ਮਸਤੀ ਨਾਲ ਰਹੇ। वक्त दी गल है, बहुत दूर एक थां ते दो बेस्ट फ्रेंड सी, जेड़े कोल कोल दे टाउन विच रहंदे सी। उन्हां दे नाम सी के अते ग्रेड़ा। के अते ग्रेड़ा ने एक एक रोज़ लाया अपने वेड़े विच, अपने प्यार दी निशानी मन के। ए रोज़ेस उन्हां दे नाल ही वड्डे होण लगे। ਸਿਆਲਾਂ ਦਾ ਮੌਸਮ ਸੀ ਅਤੇ ਹਰ ਪਾਸੇ ਬਰਫ਼ ਹੀ ਬਰਫ਼ ਪੈ ਰਹੀ ਸੀ, ਅਤੇ ਉਹਦੇ ਨਾਲ ਹੀ ਵਕਤ ਆ ਗਿਆ ਸੀ ਗ੍ਰੇੜਾ ਦੀ ਬੇਬੇ ਤੋਂ ਮਜ਼ੇਦਾਰ ਕਹਾਣੀਆਂ ਸੁਣਨ ਦਾ। ਇਹ ਸਿਆਲ ਤੇ ਬਰਫ਼ ਕਿੱਥੋਂ ਆਉਂਦੇ ਨੇ? ਬਹੁਤ ਦੂਰ ਤੋਂ, ਬੇਬੇ ਨੇ ਜਵਾਬ ਦਿੱਤਾ ਅਤੇ ਸ਼ੁਰੂ ਕੀਤੀ ਆਪਣੀ ਕਹਾਣੀ। ਇੱਕ ਦੇਸ਼ ਸੀ, ਬਰਫ਼ ਹੀ ਬਰਫ਼ ਹਰ ਪਾਸੇ। ਉਥੋਂ ਦੀ ਰਾਣੀ ਕੱਲੀ ਰਹਿੰਦੀ ਸੀ ਆਪਣੀ ਬਰਫ਼ ਦੀ ਕੈਸਲ ਵਿੱਚ, ਜਿਹੜਾ ਉਹਨੇ ਆਪੇ ਹੀ ਬਣਾਇਆ ਸੀ। ਇਹ ਸਨੋ ਕੁਈਨ ਬੜੀ ਸੋਹਣੀ ਸੀ ਅਤੇ ਗੋਰੀ ਵੀ ਬਰਫ਼ ਵਰਗੀ, ਪਰ ਸਨੋ ਕੁਈਨ ਦਿਲ ਦੀ ਮਾੜੀ ਸੀ। ਆਈਸ ਕੈਸਲ ਵਿੱਚ ਕਈ ਸਾਰੇ ਰਾਜ਼ ਲੁਕੋ ਕੇ ਰੱਖੇ ਹੋਏ ਸੀ। ਉਹਦਾ ਆਈਸ ਮਿਰਰ ਵੀ ਇੱਕ ਜਾਦੂ ਦਾ ਮਿਰਰ ਸੀ। ਇਹਦੇ ਵਿੱਚ ਹੀ ਉਹ ਦੁਨੀਆ ਵਿੱਚ ਕਿੱਥੇ ਕੀ ਹੋ ਰਿਹਾ ਹੈ ਸਭ ਵੇਖ ਸਕਦੀ ਸੀ। ਉਸੇ ਵੇਲੇ ਗ੍ਰੇੜਾ ਨੂੰ ਇੰਜ ਲੱਗਿਆ ਜਿਵੇਂ ਸਨੋ ਕੁਈਨ ਉਹਨੂੰ ਬਾਰੀ ਵਿੱਚੋਂ ਵੇਖ ਰਹੀ ਸੀ। ਕੀ ਬੇਬੇ ਜੀ, ਵੇਖੋ ਸਨੋ ਕੁਈਨ ਬਾਰੀ ਤੇ। ਓਏ, ਕੋਈ ਬਿੱਲੀ ਹੋ ਗਈ ਠੰਡ ਤੋਂ ਪਰੇਸ਼ਾਨ। ਬੇਬੇ ਜੀ, ਕੀ ਸਨੋ ਕੁਈਨ ਇੱਥੇ ਆ ਸਕਦੀ ਹੈ? ਆਂਦੋ, ਮੈਂ ਉਸੇ ਵੇਲੇ ਉਹਨੂੰ ਚੁੱਕ ਕੇ ਚਿਮਨੀ 'ਚ ਸੁੱਟ ਦਾਂਗਾ, ਪਿਘਲ ਕੇ ਪਾਣੀ ਹੋ ਜੂਗੀ ਵਾਟਰ ਕੁਈਨ। ਆਪਣੇ ਆਈਸੀ ਮਿਰਰ ਵਿੱਚ ਸਨੋ ਕੁਈਨ ਨੇ ਵੇਖਿਆ ਕਿ ਕੇ ਕੀ ਬੋਲ ਰਿਹਾ ਸੀ। ਤਾਂ ਤੂੰ ਮੈਨੂੰ ਚਿਮਨੀ ਵਿੱਚ ਸੁੱਟੇਗਾ ਤੇ ਵਾਟਰ ਕੁਈਨ ਬਣਾਵੇਂਗਾ? ਮੇਰੇ ਆਈ ਸਪਾਰਕਲਸ, ਜਾਓ ਮੇਰੀ ਸ਼ਕਤੀ ਨਾਲ ਇਸ ਮੁੰਡੇ ਨੂੰ ਲੱਭੋ। ਉਹਦਾ ਦਿਲ ਅਤੇ ਉਹਦੀਆਂ ਅੱਖਾਂ ਮੈਨੂੰ ਚਾਹੀਦੀਆਂ ਨੇ। ਉਹਦੀ ਨਜ਼ਰ ਵਿੱਚ ਬੁਰਾਈ ਭਰ ਦਿਓ ਅਤੇ ਉਹਦੇ ਦਿਲ ਵਿੱਚੋਂ ਪਿਆਰ ਨੂੰ ਕੱਢ ਸੁੱਟੋ। ਹੌਲੀ ਹੌਲੀ ਇੱਕ ਬਰਫੀਲੀ ਹਨੇਰੀ ਗ੍ਰੇੜਾ ਦੇ ਘਰ ਦੇ ਕੋਲ ਤੇਜ਼ ਹੋਣ ਲੱਗੀ। ਆਈਸ ਸਪਾਰਕਲ ਉਹਦੇ ਵੱਲ ਨੂੰ ਹੀ ਆ ਰਹੇ ਸੀ। ਬਾਹਰ ਕੀ ਹੋ ਰਿਹਾ ਹੈ ਇਹ ਵੇਖਣ ਲਈ ਕੇ ਨੇ ਬਾਰੀ ਖੋਲ੍ਹੀ। ਗ੍ਰੇੜਾ ਉਸੇ ਵੇਲੇ ਜ਼ੋਰ ਨਾਲ ਬੋਲੀ, ਪਰ ਦੇਰ ਹੋ ਚੁੱਕੀ ਸੀ। ਮੇਰੀਆਂ ਅੱਖਾਂ ਕੁਛ ਪੈ ਗਏ ਅੱਖਾਂ ਵਿੱਚ ਔਰ ਦਿਲ ਵਿੱਚ, ਕੀ ਹੈ ਇਹ ਸਭ? ਅਤੇ ਉਸੇ ਵੇਲੇ ਆਈਸ ਸਪਾਰਕਲਸ ਨੇ ਸਨੋ ਕੁਈਨ ਦਾ ਕੰਮ ਕਰ ਦਿੱਤਾ ਸੀ। ਉਹਦੀਆਂ ਅੱਖਾਂ ਅਤੇ ਦਿਲ ਤੇ ਸੱਟ ਲੱਗ ਚੁੱਕੀ ਸੀ ਅਤੇ ਕੇ ਬਦਲ ਚੁੱਕਿਆ ਸੀ। ਗ੍ਰੇੜਾ ਨੇ ਪੁੱਛਿਆ ਉਹਨੂੰ ਕੀ ਹੋਇਆ, ਪਰ ਉਹ ਮੁੜ ਕੇ ਉਹਦੇ ਉੱਤੇ ਚਿੱਲਾਇਆ, ਕੁਛ ਨਹੀਂ ਹੋਇਆ, ਠੀਕ ਹਾਂ, ਪਰੇਸ਼ਾਨ ਨਾ ਕਰ। ਇਹ ਪਹਿਲੀ ਵਾਰੀ ਸੀ ਕਿ ਗ੍ਰੇੜਾ ਨਾਲ ਇੰਨੀ ਬਦਤਮੀਜ਼ੀ ਨਾਲ ਬੋਲਿਆ। ਗ੍ਰੇੜਾ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਇੱਦਾਂ ਦਾ ਕਿਉਂ ਹੋ ਗਿਆ। ਕੇ ਨੇ ਸਵੇਰੇ ਵੀ ਬਦਤਮੀਜ਼ੀ ਕੀਤੀ ਸੀ ਜਦੋਂ ਉਹ ਆਪਣਾ ਸਲੇਹ ਬਾਹਰ ਕੱਢ ਰਿਹਾ ਸੀ। ਗ੍ਰੇੜਾ ਨੇ ਪੁੱਛਿਆ ਕਿ ਕਿੱਥੇ ਜਾ ਰਹੇ ਹੋ? ਉਹ ਮੁੜ ਕੇ ਉਹਦੇ ਉੱਤੇ ਭੜਕ ਪਿਆ, ਉਹ ਸਲੇਹ ਉੱਤੇ ਚੜ ਕੇ ਤੁਰ ਗਿਆ। ਗ੍ਰੇੜਾ ਉਹਦੇ ਤੱਕ ਨਹੀਂ ਪੁੱਜ ਸਕੀ। ਅਚਾਨਕ ਉਹਦੇ ਸਾਹਮਣੇ ਸਨੋ ਕੁਈਨ ਆ ਗਈ ਅਤੇ ਕੇ ਉਹਦੇ ਪਿੱਛੇ ਪਿੱਛੇ ਤੁਰ ਪਿਆ। ਗ੍ਰੇੜਾ ਕੁਛ ਵੀ ਨਹੀਂ ਕਰ ਸਕੀ ਤੇ ਕੇ ਗਾਇਬ ਹੋ ਗਿਆ। ਸਨੋ ਕੁਈਨ ਉਹਨੂੰ ਆਪਣੇ ਆਈਸ ਕੈਸਲ ਵਿੱਚ ਲੈ ਕੇ ਜਾ ਰਹੀ ਸੀ। ਗ੍ਰੇੜਾ ਬਾਰੀ ਤੇ ਖੜੀ ਉਹਦੀ ਰਾਹ ਵੇਖਦੀ ਰਹੀ। ਦਿਨ ਮਹੀਨੇ ਲੰਘ ਗਏ
ਅਤੇ ਸਿਆਲਾਂ ਦਾ ਮੌਸਮ ਵੀ ਚਲਾ ਗਿਆ ਪਰ ਕੇ ਨਹੀਂ ਆਇਆ। ਆਪੇ ਹੀ ਕੁਝ ਕਰਨ ਦੀ ਸੋਚ ਕੇ ਗ੍ਰੇੜਾ ਨਿਕਲ ਪਈ ਆਪਣੇ ਦੋਸਤ ਨੂੰ ਲੱਭਣ, ਨਾਲ ਸਿਰਫ ਬੇਬੇ ਦਾ ਦਿੱਤਾ ਹੋਇਆ ਮਿਰਰ ਲੈ ਕੇ। ਬਹਾਦੁਰ ਗ੍ਰੇੜਾ ਨੇ ਰਸਤੇ ਵਿੱਚ ਹਰ ਇੱਕ ਬੰਦੇ ਨੂੰ ਪੁੱਛਿਆ ਕਿ ਉਹਨਾਂ ਨੇ ਕੇ ਨੂੰ ਵੇਖਿਆ ਹੈ। ਲੱਭਦੇ ਲੱਭਦੇ ਉਹ ਨਦੀ ਤੱਕ ਪਹੁੰਚ ਗਈ। ਆਲੇ ਦੁਆਲੇ ਉਹਨੂੰ ਕੋਈ ਨਹੀਂ ਦਿਸਿਆ ਜਿਹੜਾ ਉਹਨੂੰ ਕੇ ਦੇ ਬਾਰੇ ਵਿੱਚ ਦੱਸ ਸਕੇ। ਉਹਨੇ ਨਦੀ ਤੋਂ ਪੁੱਛਿਆ ਪਰ ਕੋਈ ਜਵਾਬ ਨਹੀਂ ਮਿਲਿਆ। ਇਹਦੇ ਵਿੱਚ ਸਿੰਕਰੋ ਆਇਆ ਉਹਦੇ ਕੋਲ ਤੇ ਬੋਲਿਆ, ਨਦੀ ਕੋਲ ਜਵਾਬ ਹੈ ਤੁਹਾਡੇ ਵਾਸਤੇ, ਪਰ ਪਹਿਲੇ ਉਹਨੂੰ ਇੱਕ ਗਿਫਟ ਦੇਣਾ ਪਏਗਾ। ਗ੍ਰੇੜਾ ਨੇ ਆਪਣਾ ਫੇਵਰੇਟ ਨੈਕਲੈਸ ਕੱਢ ਕੇ ਨਦੀ ਨੂੰ ਗਿਫਟ ਦੇ ਦਿੱਤਾ। ਉਸੇ ਵੇਲੇ ਇੱਕ ਜਾਦੂ ਜਿਹਾ ਹੋਇਆ ਅਤੇ ਇੱਕ ਬੋਟ ਹਾਜ਼ਰ ਹੋ ਗਈ। ਗ੍ਰੇੜਾ ਨੇ ਸੋਚਿਆ ਕਿ ਨਦੀ ਨੂੰ ਉਹਦਾ ਗਿਫਟ ਚੰਗਾ ਲੱਗਿਆ ਹੈ ਅਤੇ ਬੋਟ ਉਹਨੂੰ ਰਿਟਰਨ ਗਿਫਟ ਦਿੱਤਾ ਹੈ। ਉਹਦੇ ਚੜ੍ਹਦੇ ਹੀ ਬੋਟ ਆਪੇ ਤੁਰ ਪਈ। ਬੋਟ ਜਾ ਕੇ ਕੰਢੇ 'ਤੇ ਰੁਕੀ। ਉੱਥੇ ਇੱਕ ਸੀਕ੍ਰੇਟ ਗਾਰਡਨ ਸੀ ਜਿਹਦੇ ਵਿੱਚ ਫੁੱਲ ਹੀ ਫੁੱਲ ਸੀ, ਰੰਗ ਬਿਰੰਗੇ। ਇੰਨਾ ਸੋਹਣਾ ਗਾਰਡਨ ਉਹਨੇ ਪਹਿਲਾਂ ਕਦੇ ਨਹੀਂ ਵੇਖਿਆ ਸੀ, ਪਰ ਕੁਝ ਗੜਬੜ ਸੀ। ਇਹਨਾਂ ਫੁੱਲਾਂ ਵਿੱਚ ਵਾਸ਼ਨਾ ਨਹੀਂ ਸੀ। ਗਾਰਡਨ ਦੇ ਦੂਜੇ ਪਾਸਿਓਂ ਇੱਕ ਜਨਾਨੀ ਉਹਦੇ ਵੱਲ ਆ ਰਹੀ ਸੀ। ਇਹ ਗਾਰਡਨ ਦੀ ਓਨਰ ਸੀ। ਕੀ ਹਾਲ ਚਾਲ ਪਿਆਰੀ ਕੁੜੀਏ, ਮੁਸਕੁਰਾ ਕੇ ਉਹਨੇ ਕਿਹਾ ਅਤੇ ਉਹਨੂੰ ਅਚਾਨਕ ਮਹਿਸੂਸ ਹੋਇਆ ਕਿ ਉਹਦੇ ਗਾਰਡਨ ਦੇ ਫੁੱਲਾਂ ਵਿੱਚੋਂ ਵਾਸ਼ਨਾ ਫੇਰ ਤੋਂ ਆ ਰਹੀ ਹੈ। ਆਮ ਸੋਰੀ, ਮੈਂ ਤੁਹਾਡੀ ਪਰਮਿਸ਼ਨ ਲਿੱਤੇ ਬਿਨਾਂ ਆ ਗਈ। ਕੋਈ ਗੱਲ ਨਹੀਂ ਧੀਏ, ਚੰਗਾ ਹੋਇਆ ਤੂੰ ਇੱਥੇ ਆਈ। ਕਈ ਸਾਲਾਂ ਤੋਂ ਕੋਈ ਆਇਆ ਹੀ ਨਹੀਂ ਮੇਰੇ ਗਾਰਡਨ ਵਿੱਚ, ਤੂੰ ਕੱਲੀ ਇੱਥੇ ਕੀ ਕਰ ਰਹੀ ਹੈ? ਗ੍ਰੇੜਾ ਨੇ ਫਲਾਵਰ ਲੇਡੀ ਨੂੰ ਕਿਹਾ ਕਿ ਉਹ ਆਪਣੇ ਦੋਸਤ ਕੇ ਨੂੰ ਲੱਭ ਰਹੀ ਹੈ, ਪਰ ਫਲਾਵਰ ਲੇਡੀ ਨੇ ਕਿਹਾ ਕਿ ਗ੍ਰੇੜਾ ਤੋਂ ਪਹਿਲਾਂ ਸਾਲਾਂ ਤੱਕ ਉਹਨੇ ਕੋਈ ਹੋਰ ਬੰਦਾ ਇੱਥੇ ਨਹੀਂ ਵੇਖਿਆ। ਤਾਂ ਮੈਨੂੰ ਫਿਰ ਮੁੜ ਕੇ ਰੋਡ 'ਤੇ ਜਾਣਾ ਚਾਹੀਦਾ ਹੈ, ਮੈਨੂੰ ਕੇ ਨੂੰ ਲੱਭਣਾ ਪਵੇਗਾ। ਫਲਾਵਰ ਲੇਡੀ ਨਹੀਂ ਚਾਹੁੰਦੀ ਸੀ ਕਿ ਗ੍ਰੇੜਾ ਕਿਤੇ ਵੀ ਜਾਵੇ, ਇਸ ਕਰਕੇ ਉਹਨੇ ਇੱਕ ਝੂਠ ਬੋਲਿਆ। ਕੀ ਨਾਮ ਦੱਸਿਆ? ਸ਼ਾਇਦ ਵੇਖਿਆ ਹੋਵੇ ਉਹਨੂੰ ਕਿਤੇ। ਗ੍ਰੇੜਾ ਨੇ ਫਲਾਵਰ ਲੇਡੀ ਨੂੰ ਸਭ ਕੁਝ ਦੱਸਿਆ ਅਤੇ ਜਦੋਂ ਫਲਾਵਰ ਲੇਡੀ ਨੇ ਸਨੋ ਕੁਈਨ ਦਾ ਨਾਮ ਸੁਣਿਆ ਉਹ ਭੜਕ ਗਈ। ਸਨੋ ਕੁਈਨ? ਉਹਦਾ ਤਾਂ ਨਾਮ ਵੀ ਨਾ ਲੈ, ਉਹਦੇ ਕਰਕੇ ਹੀ ਮੇਰੇ ਫੁੱਲਾਂ ਵਿੱਚੋਂ ਵਾਸ਼ਨਾ ਚਲੀ ਗਈ ਸੀ। ਫਿਰ ਅਚਾਨਕ ਉਹਦਾ ਦਿਲ ਕੀਤਾ ਕਿ ਉਹ ਗ੍ਰੇੜਾ ਦੇ ਬਾਲ ਬਣਾਵੇ। ਗ੍ਰੇੜਾ ਨੂੰ ਸਮਝ ਨਹੀਂ ਆਇਆ ਕਿ ਕਿਉਂ, ਪਰ ਉਹਨੇ ਜਿੱਦ ਕੀਤੀ। ਗ੍ਰੇੜਾ ਨੂੰ ਇਹ ਨਹੀਂ ਪਤਾ ਸੀ ਕਿ ਉਹ ਇੱਕ ਜਾਦੂਈ ਕੰਘੀ ਸੀ। ਇਸ ਕੰਘੀ ਦੇ ਜਾਦੂ ਨਾਲ ਗ੍ਰੇੜਾ ਸਭ ਕੁਝ ਭੁੱਲ ਗਈ, ਹੁਣ ਸਿਰਫ ਖੁਸ਼ੀਆਂ ਯਾਦ ਸੀ। ਫਲਾਵਰ ਲੇਡੀ ਮਾੜੀ ਨਹੀਂ ਸੀ, ਉਹਨੇ ਇਹ ਸਭ ਚੰਗੀ ਨੀਅਤ ਨਾਲ ਕੀਤਾ ਸੀ। ਜਦੋਂ ਆਪਣੀ ਨੀਂਦ ਵਿੱਚੋਂ ਜਾਗੀ, ਗ੍ਰੇੜਾ ਨੂੰ ਕੁਛ ਯਾਦ ਨਹੀਂ ਰਿਹਾ। ਉਹ ਇੱਥੇ ਕਿੱਦਾਂ ਆਈ, ਕਿਉਂ ਆਈ, ਕੁਛ ਵੀ ਨਹੀਂ। ਫਿਰ ਉਹਨੂੰ ਦੋ ਰੋਜ਼ਸ ਦਿੱਸੇ ਫਲਾਵਰ ਲੇਡੀ ਦੇ ਹੈਟ ਵਿੱਚ ਅਤੇ ਕੁਛ ਯਾਦ ਆਉਣ ਲੱਗਾ। ਪਿਆਰ ਦੇ ਅੱਗੇ ਕਿਹੜਾ ਜਾਦੂ ਚੱਲਿਆ ਹੈ? ਉਹਨੂੰ ਨਹੀਂ ਪਤਾ ਸੀ ਉਹ ਕਿੰਨੀ ਦੇਰ ਇੱਥੇ ਸੁੱਤੀ ਰਹੀ, ਪਰ ਉਹਦੀਆਂ ਪਿਆਰੀਆਂ ਯਾਦਾਂ ਮੁੜ ਆਈਆਂ। ਉਹ ਫਿਰ ਨਦੀ ਕੋਲ ਗਈ ਅਤੇ ਬੋਟ ਤਾਂ ਉੱਥੇ ਹੀ ਸੀ, ਪਰ ਜਾਣਾ ਕਿੱਥੇ ਹੈ ਇਹ ਪਤਾ ਨਹੀਂ ਸੀ। ਉਸੇ ਵੇਲੇ ਇੱਕ ਕਰੋ ਉਹਦੇ ਕੋਲ ਆਇਆ। ਲੱਗਦਾ ਸੀ ਜਿਵੇਂ ਉਹ ਕੁਛ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੋਵੇ ਅਤੇ ਗ੍ਰੇੜਾ ਉਹਦੇ ਪਿੱਛੇ ਪਿੱਛੇ ਤੁਰ ਪਈ ਅਤੇ ਉਹ ਪਹੁੰਚੇ ਆਈਸ ਸੀ ਵਿੱਚ। ਉੱਥੇ ਹੀ ਇੱਕ ਪਾਇਰੇਟ ਸ਼ਿਪ 'ਤੇ ਜਾ ਕੇ ਉਹ ਕਰੋ ਬੈਠ ਗਿਆ। ਗ੍ਰੇੜਾ ਹੌਲੀ ਜਿਹੇ ਉਸ ਸ਼ਿਪ ਕੋਲ ਪਹੁੰਚੀ। ਤਾਂ ਇਹ ਸ਼ਿਪ ਮੈਨੂੰ ਲੈ ਕੇ ਜਾਵੇਗਾ ਕੁਈਨ ਦੀ ਕੈਸਲ? ਅਚਾਨਕ ਕੁਝ ਪਾਇਰੇਟ ਉੱਥੇ ਆ ਗਏ ਅਤੇ ਉਹਨਾਂ ਵਿੱਚੋਂ ਇੱਕ ਪਾਇਰੇਟ ਕੁੜੀ ਨੇ ਗ੍ਰੇੜਾ ਨਾਲ ਗੱਲ ਕੀਤੀ। ਤੂੰ ਉੱਥੇ ਜਾਵੇਗੀ ਜਿੱਥੇ ਅਸੀਂ ਜਾਵਾਂਗੇ,
ਅਸੀਂ ਕਿਤੇ ਵੀ ਨਹੀਂ ਜਾ ਰਹੇ। ਉਸੇ ਵੇਲੇ ਸਨੋ ਕੁਈਨ ਕੋਸ਼ਿਸ਼ ਕਰ ਰਹੀ ਸੀ ਕਿ ਆਪਣਾ ਪਾਸਟ ਭੁੱਲ ਜਾਵੇ। ਕਾਫੀ ਕੁਛ ਤਾਂ ਉਹ ਭੁੱਲ ਗਿਆ ਸੀ, ਪਰ ਗ੍ਰੇਡਾ ਉਹਨੂੰ ਨਹੀਂ ਭੁੱਲ ਰਹੀ ਸੀ। ਬਹੁਤ ਜਲਦੀ ਤੇਰਾ ਦਿਲ ਵੀ ਠੰਡਾ ਕਰ ਦਵਾਂਗੀ, ਫਿਰ ਕੁਛ ਵੀ ਨਹੀਂ ਯਾਦ ਰਹੇਗਾ ਤੈਨੂੰ। ਪਾਇਰੇਟ ਗਰਲ ਨੂੰ ਜਦੋਂ ਪਤਾ ਲੱਗਿਆ ਗ੍ਰੇਡਾ ਅਤੇ ਕੇ ਦੀ ਕਹਾਣੀ ਦਾ, ਉਹਨੇ ਕਿਹਾ ਕਿ ਉਹਨੂੰ ਭੁੱਲ ਜਾ, ਕਿਉਂਕਿ ਉਹਦਾ ਨਿਕਲਣਾ ਇੰਪੋਸੀਬਲ ਹੈ। ਮੇਰਾ ਬੈਸਟ ਫਰੈਂਡ ਹੈ ਕਿ ਮੈਂ ਉਹਨੂੰ ਲੱਭ ਕੇ ਹੀ ਰਵਾਂਗੀ। ਪਾਇਰੇਟ ਗਰਲ ਨੂੰ ਇਹ ਜ਼ਿੱਦ ਅਜੀਬ ਲੱਗ ਰਹੀ ਸੀ। ਐਕਚੁਅਲੀ ਉਹ ਚਾਹੁੰਦੀ ਸੀ ਕਿ ਉਹ ਉਹਦੇ ਨਾਲ ਹੀ ਰਹੇ, ਉਹਦੀ ਫਰੈਂਡ ਬਣ ਕੇ, ਪਰ ਗ੍ਰੇਡਾ ਜਿੱਦ ਦੀ ਪੱਕੀ ਸੀ। ਉਹਨੂੰ ਤਾਂ ਮੈਂ ਬਚਾਉਣਾ ਹੀ ਹੈ। ਉਹਦੀ ਕੋਈ ਦੋਸਤ ਨਹੀਂ ਸੀ, ਇਸ ਕਰਕੇ ਪਾਇਰੇਟ ਗਰਲ ਨੂੰ ਗ੍ਰੇਡਾ ਦੀ ਇਹ ਜ਼ਿੱਦ ਬੜੀ ਚੰਗੀ ਲੱਗੀ ਅਤੇ ਉਹ ਉਹਦੇ ਨਾਲ ਤੁਰ ਪਈ। ਅਗਲੀ ਸਵੇਰ ਉਹ ਉਹਦੇ ਵਾਸਤੇ ਇੱਕ ਰੇਂਡੀਅਰ ਲੈ ਕੇ ਆਈ। ਇਹ ਪੂਰੇ ਸਨੋ ਕਿੰਗਡਮ ਦੀ ਫਾਸਟੈਸਟ ਰੇਂਡੀਅਰ ਸੀ। ਉਹ ਗ੍ਰੇਡਾ ਨੂੰ ਰਾਹ ਦੱਸਣ ਵਾਲੀ ਸੀ। ਪ੍ਰੋਮਿਸ ਕਰੋ ਕਿ ਤੁਸੀਂ ਸਨੋ ਕੁਈਨ ਨੂੰ ਫੜੋਗੇ ਅਤੇ ਮੇਰੇ ਸ਼ਿਪ ਨੂੰ ਵੀ ਬਚਾਵੋਗੇ। ਪ੍ਰੋਮਿਸ, ਮੈਂ ਮੁੜ ਕੇ ਜ਼ਰੂਰ ਆਵਾਂਗੀ। ਰੇਂਡੀਅਰ ਉੱਤੇ ਬਹਿ ਕੇ ਗ੍ਰੇਡਾ ਜਾ ਰਹੀ ਸੀ। ਉਹਨੂੰ ਪਹਿਲਾਂ ਇਹ ਜਾਣਨਾ ਸੀ ਕਿ ਸਨੋ ਕੁਈਨ ਨੂੰ ਕਿਵੇਂ ਹਰਾਉਣਾ ਹੈ ਅਤੇ ਰੇਂਡੀਅਰ ਉਹਨੂੰ ਇਹ ਸੀਕ੍ਰੇਟ ਦੱਸਣ ਵਾਲੀ ਸੀ। ਕਾਫੀ ਦੇਰ ਤੁਰ ਕੇ ਉਹ ਨੌਰਥ ਪੋਲ ਪਹੁੰਚੇ। ਉਹਨੂੰ ਇੱਕ ਓਲਡ ਮੈਨ ਮਿਲਿਆ। ਤੇ ਤੁਸੀਂ ਉਹ ਮਿਰਰ ਤੋੜ ਦਿੱਤਾ ਹੈ ਨਾ? ਗ੍ਰੇਡਾ ਨੂੰ ਸਮਝ ਨਹੀਂ ਆਇਆ ਕਿ ਓਲਡ ਮੈਨ ਨੂੰ ਮਿਰਰ ਦੇ ਬਾਰੇ ਵਿੱਚ ਕਿਵੇਂ ਪਤਾ ਸੀ, ਪਰ ਉਹਨੂੰ ਇਹ ਪਤਾ ਸੀ ਕਿ ਉਹ ਸਹੀ ਥਾਣ ਆਈ ਹੈ ਤੇ ਉਹਨੇ ਉਹਨਾਂ ਨੂੰ ਉਹ ਮਿਰਰ ਦਿਖਾਇਆ। ਤੇ ਮੈਂ ਸਨੋ ਕੁਈਨ ਨੂੰ ਇਹਦੇ ਨਾਲ ਹੀ ਹਰਾ ਦੇਵਾਂਗੀ। ਇਹ ਤਾਂ ਮੈਜਿਕ ਮਿਰਰ ਹੈ, ਇਹਦੇ ਵਿੱਚ ਸੱਚ ਦਿਖਦਾ ਹੈ, ਸਿਰਫ ਸੱਚ। ਅਗਰ ਸੱਚ ਕਿੱਥੇ ਲੁਕਿਆ ਹੋਵੇ ਤਾਂ ਵੀ ਦਿਖਦਾ ਹੈ। ਪਿਆਰ ਨਾਲੋਂ ਜ਼ਿਆਦਾ ਸਟਰੋਂਗ ਤਾਂ ਕੁਛ ਵੀ ਨਹੀਂ ਹੁੰਦਾ, ਇਸ ਕਰਕੇ ਅਸਲੀ ਤਾਕਤ ਤਾਂ ਸਾਡੇ ਵਿੱਚ ਹੈਗੀ ਹੀ ਹੈ, ਪਿਆਰ ਦੀ ਤਾਕਤ। ਗ੍ਰੇਡਾ ਨੂੰ ਪਤਾ ਲੱਗਿਆ ਕਿ ਸਨੋ ਕੁਈਨ ਕੌਣ ਸੀ। ਇਹਨਾਂ ਦੀ ਬਦੌਲਤ ਅਗਰ ਉਹ ਸੱਚ ਦਿਖਾ ਦੇਵੇ ਤਾਂ ਉਹ ਉਹਨੂੰ ਹਰਾ ਵੀ ਸਕਦੀ ਹੈ, ਕਿਉਂਕਿ ਸਨੋ ਕੁਈਨ ਵੀ ਪਹਿਲਾਂ ਇੱਕ ਚੰਗੀ ਕੁੜੀ ਸੀ। ਪਿਆਰ ਨਾਲ ਭਰੀ ਹੋਈ ਜਿੱਥੇ ਵੀ ਉਹ ਛੂ ਲੈਂਦੀ ਸੀ ਫੁੱਲ ਖਿੜ ਜਾਂਦੇ ਸੀ ਅਤੇ ਉਹਦੀ ਸਮਾਈਲ ਵਿੱਚ ਸੂਰਜ ਵਰਗੀ ਚਮਕ ਸੀ। ਉਹ ਇੱਕ ਬਹੁਤ ਖੁਸ਼ ਕੁੜੀ ਸੀ, ਉਹਦਾ ਨਾਮ ਸੀ ਲਾਇਲਾ। ਪਰ ਸਭ ਨੂੰ ਲੱਗਦਾ ਸੀ ਕਿ ਉਹ ਇੱਕ ਜਾਦੂਗਰਨੀ ਹੈ ਅਤੇ ਇਸ ਕਰਕੇ ਕੋਈ ਉਹਦੇ ਨਾਲ ਨਾ ਖੇਡਦਾ ਸੀ ਨਾ ਗੱਲ ਕਰਦਾ ਸੀ। ਕੱਲੇ ਪਨ ਨੇ ਉਹਦੀ ਖੁਸ਼ੀ ਖੋ ਲਈ। ਉਹਨੇ ਆਪਣੇ ਆਲੇ ਦੁਆਲੇ ਸਾਰੇ ਲੋਕਾਂ ਨਾਲ ਨਫ਼ਰਤ ਹੋਣ ਲੱਗ ਪਈ ਅਤੇ ਇੱਕ ਦਿਨ ਉਹਨੇ ਇੱਕ ਵਿਸ਼ ਕੀਤੀ, ਜਿਹੜਾ ਵੀ ਮੈਨੂੰ ਤੰਗ ਕਰੇਗਾ ਉਹ ਆਈਸ ਬਣ ਜਾਵੇਗਾ। ਅਤੇ ਫਿਰ ਉਹਨੇ ਆਪਣਾ ਸਨੋ ਕੈਸਲ ਬਣਾਇਆ, ਸਭ ਤੋਂ ਦੂਰ, ਕੱਲੇ, ਖੁਸ਼ੀਆਂ ਤੋਂ ਵੀ ਦੂਰ। ਗ੍ਰੇਡਾ ਸਨੋ ਕੈਸਲ ਵਿੱਚ ਪਹੁੰਚੀ ਅਤੇ ਉਹਨੇ ਉੱਥੇ ਕੇਨੂ ਵੇਖਿਆ ਆਈਸ ਦੀਆਂ ਮੂਰਤੀਆਂ ਬਣਾਉਂਦੇ ਹੋਏ। ਅਖੀਰ ਮੈਨੂੰ ਤੂੰ ਮਿਲ ਗਿਆ ਕੇ, ਤੂੰ ਭੁੱਲ ਗਿਆ ਮੈਨੂੰ, ਮੈਂ ਗ੍ਰੇਡਾ। ਕੇ ਨੇ ਗ੍ਰੇਡਾ ਵੱਲ ਵੇਖਿਆ ਪਰ ਪਛਾਣਿਆ ਨਹੀਂ। ਇੱਥੇ ਮੌਜੂਦ ਹਰ ਚੀਜ਼ ਦੀ ਤਰ੍ਹਾਂ ਇਹਦਾ ਦਿਲ ਵੀ ਬਰਫ਼ ਦਾ ਬਣ ਚੁੱਕਿਆ ਹੈ। ਗ੍ਰੇਡਾ ਨੇ ਉਹਦੀ ਗੱਲ ਨੂੰ ਅਣਸੁਣਾ ਕਰ ਦਿੱਤਾ। ਛੱਡ ਇਹਨੂੰ, ਇਹ ਹੁਣ ਮੇਰਾ ਹੈ, ਮੈਂ ਤੈਨੂੰ ਵੀ ਬਰਫ਼ ਦਾ ਬਣਾ ਦੇਵਾਂਗੀ। ਨਹੀਂ ਕਰੇਂਗੀ ਤੂੰ ਇੱਦਾਂ ਕਿ ਆਈ ਲਵ ਯੂ। ਉਹਨੂੰ ਯਾਦ ਆਇਆ, ਗ੍ਰੇਡਾ, ਹਾਂ ਮੈਨੂੰ ਯਾਦ ਆਇਆ। ਗੁੱਸੇ ਵਿੱਚ ਸਨੋ ਕੁਈਨ ਨੇ ਆਪਣਾ ਵਾਂਡ ਘੁਮਾਇਆ ਜ਼ੋਰ ਨਾਲ ਅਤੇ ਉਸ ਵਿੱਚੋਂ ਨਿਕਲੀ ਖਤਰਨਾਕ ਕਰਸ ਆਫ ਆਈਸ। ਉਸੇ ਵੇਲੇ ਗ੍ਰੇਡਾ ਨੇ ਆਪਣਾ ਮਿਰਰ ਕੱਢਿਆ ਅਤੇ ਉਹ ਕਰਸ ਉਹਦੇ ਨਾਲ ਟਕਰਾ ਕੇ ਗਾਇਬ ਹੋ ਗਿਆ। ਸਨੋ ਕੁਈਨ ਨੇ ਗ੍ਰੇਡਾ ਦੇ ਮਿਰਰ ਵਿੱਚ ਵੇਖਿਆ ਅਤੇ ਉਹਨੂੰ ਕੁਛ ਅਜੀਬ ਲੱਗਿਆ।
क्योंकि उनु ओदे विच दिसिया लाइला दा चेहरा। अचानक स्नो क्वीन अपने प्यारे जिहे रूप विच बदल गई, वो लाइला बन गई। थैंक यू वेरी मच, हुण मैं जानदी हाँ कि मैं कौन हाँ, मैं फेर तो आजाद हो गई हाँ, बाय बाय। के ते ग्रेडा एक दूजे नू वेख के मुस्कुराए। हुण तो ओ हमेशा नाल नाल रहेंगे, नाल नाल बड़े होंगे। ओना दोनों रोजेज दी तरह जेड़े ओना दे वेड़े विच सी। बहुत पहला जंगल विच एक पेड़िया हुंदा सी, जेड़ा अपने परिवार लई खाना लभ रहा सी। जंगल विच उनू एक आवाज़ सुनाई दित्ती। लब्बण ते उनू झाड़ियां दे पिछे एक छोटा जिहा जुआक मिलिया। ए ता मनुख दा बच्चा है, पेड़िया चौंक के बोलिया। ओ उस जुआक नू कर ले गया ओदी रख्या करन लई। जंगल दा बाग शेर खान ए देख के नाराज होया, क्योंकि उस जुआक नू मनुखा तो ओ चोरी करके ले आया सी। पेड़िये दे परिवार नू ए जुआक बड़ा प्यारा लग गया। असी एनू मोगली सदांगे। उस दिन तो मोगली अपने पेड़िये प्रावा दे नाल रहन लगा। माँ उदा बड़ा ख्याल रख दी जीवे उदा अपना जुआक होवे। बड़ी छेती ओदी सारे जानवरा नाल दोस्ती हो गई। ओ ओना नाल खेलन कुदन लगा अते जंगल दा चप्पा चप्पा जान चुका सी। ऐसे दौरान शेर खान मोगली उत्ते दूरों नजर रखे हुए सी अते मौका लब रहा सी कि कदों उनू फड़ सके। एक दिन पेड़िया काड़ा, भालू बलू अते तेंदुआ बगीरा मिले मोगली दी गल करन लई। मनुख दे बच्चे सियाने होंदे ने, क्यों ना उन्हों जंगल दा बच्चा बना लिए। बलू ते बगीरा तुसी दोनों उसकी रक्षा करोगे ते उन्हों जंगल दे तरीके सिखाओगे। अकेला ने कहा। कई साल बीत गए, बलू बहुत ध्यान नाल मास्टरी कर रहा सी। उसने उन्हों फल लबना ते शहद कढ़ना सिखाया। मोगली बलू दिया गल्ला चंगी तरह सुनदा सी। हर रोज वो उच्चे तो उच्चे पेड़ ते चढ़ के खाना खांदा सी। बलू ने उन्हों जंगल दी आवाज नू पहचानना भी सिखाया। उन्हों मोगली उत्ते नाज सी कि पजदा सी मोगली ते कि तैरदा सी। बगीरा ने उन्हों सिखाया कि वे मनुख दे फंदिया नू पछाणे अते किद्दां उन्हां तो बचे। एक दिन एक निक्का पेड़िया एक फंदे विच फस गया। शेर खान इस जुआक दा शिकार करके इनू खाना चांदा सी, पर उस तो एक कदम पहला मोगली ने उन्हों बचा लिया। शेर खान नू ए हार बुरी लगी। बल्लू ने मोगली नू खतरे वेले लौन वाली आवाज भी सिखाई। मोगली नू ए भी चेते हो गया जंगल दा कोई भी जानवर मोगली नू नुकसान नहीं पहुंचांदा सी। ए जान के कि ओ मोगली नू कल्ला नहीं फड़ सकेगा, शेर खान जंगल दे सब तो खतरनाक जानवर बांदरा दे कोल गया अते ओना नू मोगली दे बारे दस्या। मोगली नू जो भी आंदा है जे ओ सानू सिखा दे ते असी सब नालों सयाने जानवर बन जांगे। एक दिन जदों मोगली अपने लई बरसाती बना रहा सी ते बांदर ओनू दूर तो लुक लुक के देख रहे सी। ओ ओनू किडनैप करन दा मौका पाल रहे सी। शाम हुंदे ही ओ मोगली नू चुक के संगणे जंगल विच अपने अड्डे ते लै गए। ओ हुण बांदरा बचाले सी। मोगली नू जद समझ आया कि ओनू किडनैप किता गया है।
ਉਹ ਸੋਚਣ ਲੱਗਿਆ ਉਹਨੂੰ ਕਿਸੇ ਵੀ ਤਰ੍ਹਾਂ ਬਗੀਰਾ ਤੇ ਬੱਲੂ ਨੂੰ ਖਬਰ ਦੇਣੀ ਹੋਵੇਗੀ। ਅਚਾਨਕ ਉਹਨੂੰ ਵਲਚਰ ਚੀਲ ਦਿਸਿਆ ਅਸਮਾਨ ਵਿੱਚ ਉੜਦਾ। ਉਹਨੂੰ ਖਤਰੇ ਵਾਲੀ ਆਵਾਜ਼ ਚੇਤੇ ਆਈ। ਆਪਣਾ ਖੂਨ ਇੱਕੋ ਰੰਗ ਲਾਲ ਲਾਲ। ਇਹ ਸੁਣਦੇ ਹੀ ਚੀਲ ਸਮਝ ਗਿਆ ਕਿ ਮੋਗਲੀ ਉਹਦਾ ਕੋਈ ਆਪਣਾ ਹੀ ਹੈ ਅਤੇ ਇਹ ਕਿ ਉਹ ਖਤਰੇ ਵਿੱਚ ਹੈ। ਮੇਰਾ ਨਾਮ ਮੋਗਲੀ ਹੈ, ਬੱਲੂ ਤੇ ਬਗੀਰਾ ਨੂੰ ਦੱਸੋਗੇ ਕਿ ਮੈਂ ਫਸਿਆ ਹੋਇਆ ਹਾਂ? ਬਿਲਕੁਲ, ਚੀਲ ਬੋਲਿਆ ਅਤੇ ਉਹਨੇ ਉੱਡੀ ਮਾਰੀ ਖਬਰ ਪਹੁੰਚਾਉਣ ਲਈ। ਬਾਂਦਰ ਉਹਨੂੰ ਚੁੱਕ ਕੇ ਆਪਣੀ ਗੁਫਾ ਵਿੱਚ ਲੈ ਗਏ ਬਾਂਦਰ ਨਗਰ ਵਿੱਚ। ਇਹ ਜੰਗਲ ਵਿੱਚ ਇੱਕ ਕਿਲ੍ਹਾ ਸੀ ਜਿਹਨੂੰ ਮਨੁੱਖ ਕਈ ਸਾਲ ਪਹਿਲਾਂ ਛੱਡ ਗਏ ਸੀ। ਮੋਗਲੀ ਨੇ ਭੱਜਣ ਦੀ ਕੋਸ਼ਿਸ਼ ਤਾਂ ਕੀਤੀ ਪਰ ਫਾਇਦਾ ਨਹੀਂ ਹੋਇਆ। ਬਗੀਰਾ ਅਤੇ ਬੱਲੂ ਨੇ ਸੱਪ ਕੋਲੋਂ ਮਦਦ ਮੰਗੀ। ਉਹ ਤਿੰਨੋਂ ਬਾਂਦਰ ਨਗਰ ਵਿੱਚ ਇੱਕ ਮੂਰਤੀ ਦੇ ਪਿੱਛੇ ਲੁਕ ਗਏ। ਉਹਨਾਂ ਨੂੰ ਕਈ ਬਾਂਦਰ ਮੋਗਲੀ ਦੇ ਆੜੇ ਦੁਆੜੇ ਦਿਖ ਰਹੇ ਸੀ। ਉਹ ਮੋਗਲੀ ਨੂੰ ਬਚਾਉਣ ਦਾ ਮੌਕਾ ਲੱਭ ਰਹੇ ਸੀ ਅਤੇ ਮੌਕਾ ਆਉਂਦੇ ਹੀ ਕਾਂ ਬੋਲਿਆ, ਹੁਣੇ ਚਲੋ, ਸਹੀ ਮੌਕਾ ਹੈ। ਬਗੀਰਾ ਪਹਿਲਾਂ ਗਿਆ ਹੌਲੀ ਜਿਹੇ ਬਾਂਦਰਾਂ ਨੂੰ ਡਰਾਉਣ, ਫਿਰ ਉਹ ਆਪਣੇ ਪੰਜਿਆਂ ਨਾਲ ਬਾਂਦਰਾਂ ਤੇ ਵਾਰ ਕਰਨ ਲੱਗਾ। ਸਾਰੇ ਬਾਂਦਰ ਡਰ ਦੇ ਮਾਰੇ ਭੱਜੇ। ਉਹਨਾਂ ਵਿੱਚੋਂ ਇੱਕ ਨੇ ਬਾਕੀਆਂ ਨੂੰ ਬੁਲਾ ਲਿਆ। ਅਚਾਨਕ ਬਗੀਰਾ ਨੂੰ ਬਾਂਦਰਾਂ ਨੇ ਘੇਰ ਲਿਆ। ਬਾਂਦਰਾਂ ਨੇ ਮੋਗਲੀ ਨੂੰ ਫੜ ਕੇ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਮੋਗਲੀ ਨੂੰ ਬਗੀਰਾ ਦੇ ਲੜਨ ਦੀ ਆਵਾਜ਼ ਆ ਰਹੀ ਸੀ। ਉਹਨੂੰ ਚੇਤੇ ਸੀ ਕਿ ਖੰਡਰ ਦੇ ਥੱਲੇ ਪਾਣੀ ਦਾ ਕੁੰਡ ਹੈ ਅਤੇ ਉਹਨੂੰ ਇਹ ਵੀ ਪਤਾ ਸੀ ਕਿ ਬਾਂਦਰ ਪਾਣੀ ਤੋਂ ਡਰਦੇ ਨੇ। ਬਗੀਰਾ, ਛੇਤੀ ਪਾਣੀ ਵਿੱਚ ਛਾਲ ਮਾਰ। ਹੁਣ ਬੱਲੂ ਨੂੰ ਵੀ ਬਾਂਦਰਾਂ ਨੇ ਘੇਰ ਲਿਆ। ਬੱਲੂ ਆਪਣੇ ਨੂੰ ਬਚਾਉਣ ਲਈ ਆਪਣੇ ਪੰਜਿਆਂ ਨਾਲ ਲੜ ਰਿਹਾ ਸੀ। ਉਹ ਚੰਗਾ ਲੜ ਰਿਹਾ ਸੀ ਪਰ ਬਾਂਦਰ ਬਹੁਤ ਜ਼ਿਆਦਾ ਸੀ ਅਤੇ ਬੱਲੂ ਕੱਲਾ ਪੈ ਗਿਆ। ਉਧਰ ਬਗੀਰਾ ਪਾਣੀ ਵਿੱਚ ਬੇਬਸ ਸੀ, ਆਪਣੇ ਦੋਸਤ ਦੀ ਮਦਦ ਨਹੀਂ ਕਰ ਪਾ ਰਿਹਾ ਸੀ। ਬੱਲੂ ਬਾਂਦਰਾਂ ਵਿੱਚ ਉਲਝਿਆ ਹੋਇਆ ਸੀ ਕਿ ਕਾਂ ਉੱਥੇ ਆਇਆ। ਕਾਂ ਨੇ ਆਪਣੀ ਪੂਛ ਨਾਲ ਬਾਂਦਰਾਂ ਨੂੰ ਚਪੇੜ ਮਾਰੀ ਅਤੇ ਉਹ ਸਾਰੇ ਭੱਜੇ। ਬਾਂਦਰ ਕਾਂ ਕੋਲੋਂ ਹਮੇਸ਼ਾ ਡਰਦੇ ਸੀ, ਉਹਦੇ ਸਾਹਮਣੇ ਟਿਕ ਨਹੀਂ ਪਾਉਂਦੇ ਸੀ। ਜਦੋਂ ਉਹ ਲੋਕ ਉੱਥੋਂ ਦੂਰ ਸੰਘਣੇ ਜੰਗਲ ਵਿੱਚ ਚਲੇ ਗਏ, ਬੱਲੂ ਆਜ਼ਾਦ ਹੋ ਗਿਆ। ਫਿਰ ਕਾਂ ਨੇ ਆਪਣੀ ਫੂਕ ਮਾਰੀ ਅਤੇ ਬਾਂਦਰ ਸਾਰੇ ਸੁੰਨ ਹੋ ਗਏ। ਉਹਨਾਂ ਦੀ ਆਵਾਜ਼ ਬੰਦ ਹੋ ਗਈ ਅਤੇ ਇੱਕਦਮ ਸੰਨਾਟਾ ਹੋ ਗਿਆ। ਮੌਕੇ ਦਾ ਫਾਇਦਾ ਚੁੱਕਦੇ ਹੋਏ ਬਗੀਰਾ ਪਾਣੀ ਤੋਂ ਬਾਹਰ ਨਿਕਲਿਆ। ਮੋਗਲੀ ਉਸ ਕਮਰੇ ਚੋਂ ਚਿੱਲਾਇਆ, ਮੈਂ ਇੱਥੇ ਹਾਂ, ਇਸ ਕਮਰੇ ਵਿੱਚ। ਕਾਂ ਨੇ ਆਪਣੀ ਪੂਛ ਦੇ ਕੇ ਮਾਰੀ ਅਤੇ ਕੰਧ ਡਿੱਗ ਪਏ ਅਤੇ ਮੋਗਲੀ ਛਾਲ ਮਾਰ ਕੇ ਬਾਹਰ ਆਇਆ। ਬੱਲੂ ਨੇ ਉਹਨੂੰ ਗਲੇ ਲਾ ਲਿਆ। ਤੂੰ ਠੀਕ ਤਾਂ ਹੈ ਨਾ ਮੋਗਲੀ? ਹਾਂ ਠੀਕ ਹਾਂ, ਪਰ ਭੁੱਖ ਲੱਗੀ ਹੈ ਬੜੀ। ਤੁਸੀਂ ਸਾਰਿਆਂ ਨੇ ਆਪਣੀ ਨਾ ਸੋਚ ਕੇ ਮੇਰੀ ਜਾਨ ਬਚਾਈ। ਤੁਸੀਂ ਨਾ ਹੁੰਦੇ ਤਾਂ ਇਹ ਨਾ ਹੁੰਦਾ। ਥੈਂਕ ਯੂ। ਮੋਗਲੀ, ਬੱਲੂ ਤੇ ਬਗੀਰਾ ਕਾਂ ਨੂੰ ਬਾਏ ਕਹਿ ਕੇ ਘਰ ਵੱਲ ਤੁਰ ਪਏ। ਹੁਣ ਸ਼ੇਰ ਖਾਨ ਨੂੰ ਇਹ ਗੱਲ ਸਮਝ ਆ ਗਈ ਕਿ ਜਿਹਦੇ ਰਿਸ਼ਤੇ ਇੰਨੇ ਮਜ਼ਬੂਤ ਹੋਣ ਉਹ ਉਹਨੂੰ ਸੱਟ ਨਹੀਂ ਪੁਜਾ ਸਕਦਾ। ਉਹ ਆਪਣੇ ਘਰ ਨੂੰ ਪਰਤ ਗਿਆ, ਫੇਰ ਨਹੀਂ ਮੁੜਿਆ। ਕਈ ਸਾਲ ਲੰਘ ਗਏ ਅਤੇ ਮੋਗਲੀ ਇੱਕ ਗੱਭਰੂ ਜਵਾਨ ਬਣ ਗਿਆ ਸੀ। ਇੱਕ ਦਿਨ ਉਹ ਮਨੁੱਖਾਂ ਦੇ ਪਿੰਡ ਦੇ ਨੇੜੇ ਨੇੜੇ ਗਿਆ। ਉਹਨੂੰ ਇੱਕ ਜਨਾਨੀ ਦਿਸੀ ਜਿਹਨੇ ਉਹਨੂੰ ਪਛਾਣ ਲਿਆ। ਇਹ ਉਹ ਪੁੱਤਰ ਸੀ ਜਿਹਨੂੰ ਇੱਕ ਬਾਗ ਨੇ ਕਈ ਸਾਲ ਪਹਿਲਾਂ ਖੋਹ ਲਿਆ ਸੀ।
उन्हें ओ जवाक मोगली नू दे दिता। मोगली चौंक गया क्योंकि ए जवाक बिल्कुल बचपन दा मोगली लगदा सी। ता उनू समझ आया कि ओ जवाक ओदा प्रा अते ओ जनानी ओदी माँ है। पल्लू बगीरा अते का ओना नू देख रहे सी। हुन तुसी अपने परिवार नाल रह सकदे हो मोगली। लोड़ हो बे जे साड़ी महसूस ता आवाज दे दी बस। तुसी साड़े प्रा हो एना भुले कदी। गुड बाय मोगली। ओदे दोस्तां ने ओदे तो विदा लिती अते मोगली अपने एस परिवार नाल खुशी खुशी रहा। पर ओ अपने जंगल दे ओस परिवार नू कदे नहीं भुलिया जिन्हां नाल प्यार दा रिश्ता सी।